ਅੱਜ ਆਪਣੇ ਕੋਲੇ MI ਦਾ 7 ਫੋਨ ਆਇਆ ਗਾ। ਉਹਦੇ ਵਿੱਚ ਕੀ ਪ੍ਰੋਬਲਮ ਆ ਵੀ ਉਸ ਦਾ ਜਿਹੜਾ CC ਵਾਲਾ ਹੈ ਪੱਤਾ ਹੁੰਦਾ, ਪੱਤੇ ਦਾ ਜੋ ਆਹ ਜੈਕ ਲੱਗਾ ਹੁੰਦਾ ਮਦਰਬੋਰਡ ਦੇ ਉੱਪਰ, ਇਹ ਨਾਲੋਂ ਟੁੱਟਿਆ ਵਾ। ਅੱਜ ਆਪਾਂ ਤੁਹਾਨੂੰ ਇਹ ਚੇਂਜ ਕਰਨਾ ਦਿਖਾਵਾਂਗੇ। ਇਹ ਵਾਲਾ ਜੈਕ ਆ ਨਾ, ਇਹ ਵਾਲਾ ਜੈਕ ਬ੍ਰੇਕ ਹੋਇਆ ਵਾ ਇੱਕ ਸਾਈਡ, ਤੇ ਆਪਾਂ ਅੱਜ ਇਹਨੂੰ ਚੇਂਜ ਕਰਦੇ ਹਾਂ। ਕੀ ਕਰਨਾ ਆਪਾਂ, ਕੀ ਕਰਨਾ, ਪੇਸਟ ਲਗਾਉਣਾ ਗਾ, ਕਲੈਕਸ਼ਨ ਲਗਾ पेस्ट लगाया है। पेस्ट लगाने तो बाद इसकी जी टैंपरेचर आ वो आप 300 पर रखना है। उस तो बाद की करना इतने आप सिल्वर टेप लगा देंगे। ਇਹਦਾ ਲਗਾਉਣ ਦਾ ਮਕਸਦ ਕੀ ਹੁੰਦਾ ਹੈ, ਇਹ ਹੀਟ ਸਿੰਕ ਦਾ ਕੰਮ ਕਰਦੀ ਆ। ਜੋ ਵੀ ਟੈਂਪਰੇਚਰ ਆ ਇਸਨੂੰ ਸੋਖਦੀ ਆ ਤਾਂ उसमें अपन रहना। देखो यही आप सही तरीके लगे इस तो पक्का भी नहीं साफ आ साफ आ गए। ਹੁਣ ਇਸ ਮਦਰਬੋਰਡ ਦੇ ਉੱਪਰੋਂ ਉਹਦੇ ਨਾਲ ਦਾ ਹੀ ਜੋ ਜੈਕ ਹੈਗਾ ਉਹ ਆਪਾਂ ਲਾਹਾਂਗੇ ਤੋਂ, ਤੇ ਆਪਾਂ ਉਸ ਬੋਰਡ ਤੇ ਇਸ ਨੂੰ ਲਾਵਾਂਗੇ। ਤੇ ਹੁਣ ਆਪਾਂ ਨੇ ਕੀ ਕੀਤਾ, ਇਹ ਹੀਟ ਪਹਿਲਾਂ ਨਾਲੋਂ ਥੋੜੀ ਜਿਹੀ ਘੱਟ ਕਰ ਲਈ। ਘੱਟ ਕਰਨ ਦਾ ਮਕਸਦ ਕੀ ਸੀਗਾ ਵੀ ਇਹ ਸਾਫ ਸੁਥਰਾ ਲੈ ਜੇ, ਇਹ ਮੈਲਟ ਨਾ ਹੋਵੇ, ਪਿਘਲੇ ਨਾ। ਆ ਦੇਖੋ ਇਸ ਤਰ੍ਹਾਂ ਹਿੱਲਣ ਲੱਗ ਗਿਆ। ਇਸ ਤੋਂ ਬਾਅਦ ਇਸ ਨੂੰ ਚੱਕੋ। ਇਸ ਤੋਂ ਬਾਅਦ ਹੁਣ ਆਪਾਂ ਇਸ ਨੂੰ ਇਸ 'ਤੇ ਲਾਵਾਂਗੇ। ਇਸ ਤੋਂ ਬਾਅਦ ओके हो गया। ठंडा कर मधु
ਲਓ ਜੀ ਆਪਣਾ ਜੈਕ ਹੁਣ ਲੱਗ ਚੁੱਕਿਆ। ਇਸ ਤਰ੍ਹਾਂ ਆਪਾਂ ਇਹ ਜੈਕ ਲਗਾਤਾ। ਜੈਕ ਲਗਾਉਣ ਤੋਂ ਬਾਅਦ ਆਪਾਂ ਫਿੱਟ ਕਰਕੇ ਵੇਖਦੇ ਹਾਂ ਤੇ ਆਪਾਂ ਇਸ ਵਿੱਚ ਲਾ ਕੇ ਦਿਖਾਉਂਦਾ। ਉਹ ਬੈਟਰੀ ਪਾਉਣ ਤੋਂ ਬਾਅਦ ਲਓ ਸਭ ਤੋਂ ਪਹਿਲਾਂ ਆਪਾਂ ਕੇਬਲ ਚਾਲੂ ਕਰ ਸਕਦੇ ਹਾਂ। ਲਓ ਜੀ अपना जैक ओके हो गया। अपना जो जैक सीगा ओके हो चुके हैं, चार्जिंग भी ओके करन लग गया। उस तो बाद आप इसनूं ऑन करते हैं, ऑन करके वेखते हैं। ऑन करन तो बाद लो जी ये ऑन हो गया। चार्जिंग भी ओके आ ते अपना जैक कंप्लीट हो चुके हैं। चार्जिंग वगैरह बिल्कुल ओके लग रही है ते अपना रिंगर भी वर्क दे विच सारा कुछ वर्क दे विच आ। तुहानूं अज यही दिखाउणा सी भी ये जैक किस तरह चेंज हुंदा है। जे तुहानूं कोई भी प्रॉब्लम आउंदी आ तां सानूं कमेंट दे विच दस्सो, असीं तुहाडे जो भी सवालां दे जवाब ने वो देवांगे। ते जे कुछ